ਹਾਂਜੀ ਸਤਿ ਸ਼੍ਰੀ ਅਕਾਲ। ਪੰਜਾਬ ਨਾਲ ਹੋਏ ਝੂਠੇ ਵਾਅਦਿਆਂ, ਵੰਡ ਤੇ ਕਤਲੇਆਮ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਣਾ, ਪਰ ਨਾਗਾਲੈਂਡ ਦਾ ਇਤਿਹਾਸ ਵੀ ਸੇਮ ਹੀ ਆ। ਜੋ ਝੂਠੇ ਵਾਅਦੇ ਨਹਿਰੂ ਨੇ ਪੰਜਾਬ ਨਾਲ ਕੀਤੇ, ਉਹ ਨਾਗਾਲੈਂਡ ਨਾਲ ਵੀ ਕੀਤੇ। ਜੋ ਵੰਡ ਪੰਜਾਬ ਦੀ ਹੋਈ, ਉਹ ਨਾਗਾਲੈਂਡ ਦੀ ਵੀ ਹੋਈ। ਜੋ ਕਤਲੇਆਮ ਪੰਜਾਬੀਆਂ ਦਾ ਹੋਇਆ, ਉਹ ਨਾਗਾਸ ਦਾ ਵੀ ਹੋਇਆ। Nagaland, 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 ਨਾਗਾਲੈਂਡ ਦੀ ਰਾਜਧਾਨੀ ਕੋਹਿਮਾ ਤੋਂ ਜਦੋਂ ਤੁਸੀਂ ਕਨੋਮਾ ਨਾਮ ਦੇ ਪਿੰਡ ਵੱਲ ਜਾਂਦੇ ਹੋ ਤਾਂ ਰਸਤੇ 'ਚ ਇੱਕ ਬੋਰਡ ਲੱਗਿਆ ਹੋਇਆ ਹੈ। ਇਸ ਬੋਰਡ ਤੇ ਲਿਖਿਆ ਹੋਇਆ ਹੈ ਨਾਗਾਸ ਆਰ ਨੋਟ ਇੰਡੀਅਨਸ ਐਂਡ देयर ਟੈਰੀਟਰੀ ਇਜ਼ ਨੋਟ ਪਾਰਟ ਆਫ ਇੰਡੀਆ। ਪਿਛਲੇ 80 ਸਾਲਾਂ ਤੋਂ ਦੋਸਤੋ ਨਾਗਾਲੈਂਡ ਦੇ ਲੋਕ ਇੱਕ ਵੱਖਰੇ ਦੇਸ਼ ਦੀ ਮੰਗ ਕਰ ਰਹੇ ਨੇ। ਪਿਛਲੇ ਹਫਤੇ ਨਾਗਾਲੈਂਡ ਦੇ ਇੱਕ ਸੈਪਰੇਟਿਸਟ ਗਰੁੱਪ NSCN ਵੱਲੋਂ ਇੰਡੀਆ ਨੂੰ ਧਮਕੀ ਦਿੱਤੀ ਗਈ ਸੀ ਕਿ ਜੇ ਉਹ ਕਿਸੇ ਗੱਲਬਾਤ ਤੇ ਨਾ ਉਤਰੇ ਤਾਂ ਉਹ ਨਾਗਾਲੈਂਡ ਦੀ ਆਜ਼ਾਦੀ ਲਈ ਹਥਿਆਰਬੰਦ ਸੰਘਰਸ਼ ਤੇ ਉਤਰਨਗੇ। ਨਾਗਾਲੈਂਡ ਦੇ ਸੈਪਰੇਟਿਸਟ ਗਰੁੱਪ ਦੇ ਮੁਖੀ ਮੋਇਬਾ ਦਾ ਕਹਿਣਾ ਹੈ ਕਿ ਨਾਗਾਲੈਂਡ ਕਦੇ ਵੀ ਇੰਡੀਅਨ ਯੂਨੀਅਨ ਦਾ ਪਾਰਟ ਨਹੀਂ ਸੀ, ਨਾ ਮੁਗਲਾਂ ਵੇਲੇ ਨਾ ਬ੍ਰਿਟਿਸ਼ ਵੇਲੇ। ਇਸ ਲਈ ਉਹਨਾਂ ਨੂੰ ਆਪਣਾ ਵੱਖਰਾ ਦੇਸ਼ ਨਾਗਾਲਿੰਡ ਚਾਹੀਦਾ ਹੈ, ਜਿਸ ਵਿੱਚ ਅਸਾਮ, ਮਨੀਪੁਰ, ਅਰੁਣਾਚਲ ਪ੍ਰਦੇਸ਼ ਅਤੇ ਮਿਆਂਮਾਰ ਦੇ ਇਲਾਕੇ ਆਉਂਦੇ ਨੇ। ਦੋਸਤੋ ਨਾਗਾਲੈਂਡ ਬਾਰੇ ਜਾਣਨ ਲਈ ਆਪਾਂ ਨੂੰ ਥੋੜਾ ਇਤਿਹਾਸ ਦੇ ਵਿੱਚ ਜਾਣਾ ਪੈਣਾ ਹੈ। 1820 ਵਿੱਚ ਜਦੋਂ ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ ਤਾਂ ਨਾਗਾ ਹਿਲਸ ਦਾ ਏਰੀਆ ਪੰਜਾਬ ਵਾਂਗ ਇੱਕ ਵੱਖਰਾ ਖਿੱਤਾ ਸੀ, ਇੱਕ ਆਜ਼ਾਦ ਖਿੱਤਾ ਸੀ। ਇੱਥੇ ਬਹੁਤ ਸਾਰੀਆਂ ਟ੍ਰਾਈਬਸ ਵੱਖੋ ਵੱਖਰੇ ਏਰੀਆਜ਼ ਦੇ ਵਿੱਚ ਰਹਿੰਦੀਆਂ ਸਨ। 1824 ਤੋਂ 26 ਦੇ ਵਿੱਚ ਫਸਟ ਐਂਗਲੋ ਬਰਮਿਸ ਵਾਰ ਹੁੰਦੀ ਆ, ਜਿਸ ਵਿੱਚ ਨਾਗਾ ਹਿਲਸ ਦਾ ਏਰੀਆ ਅੰਗਰੇਜ਼ਾਂ ਦੇ ਅਧੀਨ ਚਲਾ ਜਾਂਦਾ। ਫਸਟ ਵਰਲਡ ਵਾਰ ਦੇ ਦੌਰਾਨ ਬ੍ਰਿਟਿਸ਼ਰਸ 2000 ਨਾਗਾਸ ਨੂੰ ਆਪਣੇ ਨਾਲ ਫਰਾਂਸ ਲੈ ਜਾਂਦੇ ਨੇ ਟ੍ਰੈਂਚਸ ਦੇ ਵਿੱਚ ਐਜ਼ ਅ ਲੇਬਰ ਕੰਮ ਕਰਨ ਲਈ। ਇਸ ਗਰੁੱਪ ਨੂੰ ਨਾਗਾ ਲੇਬਰ ਕਾਰਪਸ ਨਾਮ ਦਿੱਤਾ ਜਾਂਦਾ। 1918 ਵਿੱਚ ਜਦੋਂ ਇਹ ਨਾਗਾ ਲੇਬਰ ਕਾਰਪਸ ਵਾਪਸ ਆਉਂਦੇ ਨੇ ਤਾਂ ਇਹ ਇੱਕ ਨਾਗਾ ਕਲੱਬ ਸਥਾਪਿਤ ਕਰਦੇ ਨੇ। ਬਾਅਦ ਦੇ ਵਿੱਚ ਨਾਗਾ ਹਿਲਸ ਦੇ ਡਿਪਟੀ ਕਮਿਸ਼ਨਰ ਨੇ ਨਾਗਾ ਕਲੱਬ ਦਾ ਨਾਮ ਬਦਲ ਕੇ ਨਾਗਾ ਹਿਲਸ ਡਿਸਟ੍ਰਿਕਟ ਕਾਉਂਸਲ ਕਰ ਦਿੱਤਾ। ਇਸ ਡਿਸਟ੍ਰਿਕਟ ਕਾਉਂਸਲ ਨੇ ਦੋਸਤੋ ਅਜਿਹੀ ਯੂਨਿਟੀ ਕ੍ਰੀਏਟ ਕੀਤੀ ਕਿ ਲੜਾਈ ਜਾਂ ਕਿਸੇ ਕੁਦਰਤੀ ਆਫਤ ਦੇ ਦੌਰਾਨ ਹੋਈ ਜਾਨੀ ਤੇ ਮਾਲੀ ਨੁਕਸਾਨ ਦੀ ਭਰਪਾਈ ਖੁਦ ਹੀ ਕੀਤੀ, ਖੁਦ ਹੀ ਮੁਰੰਮਤ ਕੀਤੀ, ਕਿਸੇ ਦਾ ਸਹਾਰਾ ਨਹੀਂ ਲਿਆ, ਨਾ ਅੰਗਰੇਜ਼ਾਂ ਦਾ ਨਾ ਇੰਡੀਆ ਦਾ। 1929 ਵਿੱਚ ਦੋਸਤੋ ਜਦੋਂ ਸਾਈਮਨ ਕਮਿਸ਼ਨ ਭਾਰਤ ਆਇਆ ਤਾਂ ਨਾਗਾਲੈਂਡ ਦੇ ਲੋਕਾਂ ਨੇ ਕਿਹਾ ਕਿ ਉਹ ਕਦੇ ਵੀ ਇੰਡੀਅਨ ਯੂਨੀਅਨ ਦਾ ਪਾਰਟ ਨਹੀਂ ਬਣਨਾ ਚਾਹੁੰਦੇ। ਇਸ ਦੀ ਬਜਾਏ ਉਹ ਅੰਗਰੇਜ਼ਾਂ ਦੇ ਅਧੀਨ ਰਹਿਣਾ ਪਸੰਦ ਕਰਨਗੇ। ਇਸ ਲਈ ਉਹਨਾਂ ਨੇ 3 ਰੀਜ਼ਨ ਦਿੱਤੇ। ਪਹਿਲਾ ਕਿ ਉਹਨਾਂ ਦੀ ਹਿਸਟਰੀ, ਕਲਚਰ ਤੇ ਲੈਂਗੁਏਜ ਬਿਲਕੁਲ ਵੱਖਰਾ ਹੈ, ਇੰਡੀਆ ਨਾਲ ਕੋਈ ਸਮਾਨਤਾ ਨਹੀਂ। ਦੂਜਾ ਕਿ ਉਹਨਾਂ ਦੀ ਹਿੰਦੂਆਂ ਜਾਂ ਮੁਸਲਮਾਨਾਂ ਨਾਲ ਕੋਈ ਸਮਾਨਤਾ ਨਹੀਂ ਹੈਗੀ, ਨਾ ਇਤਿਹਾਸ ਦੇ ਵਿੱਚ ਨਾ ਵਰਤਮਾਨ ਦੇ ਵਿੱਚ। ਤੀਜਾ ਰੀਜ਼ਨ ਉਹਨਾਂ ਨੇ ਇਹ ਦਿੱਤਾ ਕਿ ਉਹਨਾਂ ਨਾਲ ਬੀਫ ਤੇ ਪੋਰਕ ਖਾਣ ਕਰਕੇ ਡਿਸਕ੍ਰਿਮੀਨੇਸ਼ਨ ਕੀਤਾ ਜਾਂਦਾ। ਬਾਅਦ ਦੇ ਵਿੱਚ ਜਦੋਂ ਪਾਵਰ ਤੇ ਆਬਾਦੀ ਵੱਧਦੀ ਗਈ ਤਾਂ ਇਸ ਦਾ ਨਾਮ ਬਦਲ ਕੇ ਨਾਗਾ ਨੈਸ਼ਨਲ ਕਾਉਂਸਲ ਕਰ ਦਿੱਤਾ ਗਿਆ। ਇਸ ਲਈ 1935 ਵਿੱਚ ਜਦੋਂ ਇੰਡੀਅਨ ਐਕਟ ਬਣਦਾ ਤਾਂ ਨਾਗਾ ਹਿਲਸ ਦਾ ਏਰੀਆ ਜਿਵੇਂ ਅਸਾਮ, ਮਨੀਪੁਰ, ਅਰੁਣਾਚਲ ਪ੍ਰਦੇਸ਼, ਮਿਆਂਮਾਰ ਤੇ ਨਾਗਾਲੈਂਡ ਦੇ ਏਰੀਏ ਇਸ ਵਿੱਚੋਂ ਬਾਹਰ ਕੱਢ ਦਿੱਤੇ ਜਾਂਦੇ ਨੇ ਇੰਡੀਅਨ ਐਕਟ ਦੇ ਵਿੱਚੋਂ। ਇਸ ਤੋਂ ਬਾਅਦ NNC ਨਾਗਾ ਨੈਸ਼ਨਲ ਕਾਉਂਸਲ ਇੱਕ ਪੋਲੀਟੀਕਲ ਪਾਰਟੀ ਬਣ ਜਾਂਦੀ ਆ ਨਾਗਾ ਹਿਲਸ ਦੇ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਕਰਨ ਲਈ। ਪਰ ਪੰਡਿਤ ਨਹਿਰੂ ਤੇ ਉਸ ਦੀ ਅਸੈਂਬਲੀ ਇਸ ਦੇ ਖਿਲਾਫ ਸੀ। ਇਸ ਲਈ 26 ਜੂਨ 1947 ਨੂੰ ਇੰਡੀਆ ਵੱਲੋਂ ਸਰ ਅਕਬਰ ਹੈਦਰੀ ਨੂੰ ਨਾਗਾ ਹਿਲਸ ਦੇ ਏਰੀਆ ਵਿੱਚ ਭੇਜਿਆ ਜਾਂਦਾ ਇੰਡੀਆ ਦੀ ਰਿਪਰੈਜ਼ੈਂਟੇਸ਼ਨ ਕਰਨ ਲਈ, ਇੱਕ ਮੀਟਿੰਗ ਕਰਨ ਲਈ। NNC ਦੇ 2 ਲੀਡਰ ਟੀ ਸਾਕਰੇ ਤੇ TN ਅਗਾਮੀ ਅਤੇ ਇੰਡੀਆ ਦੀ ਰਿਪਰੈਜ਼ੈਂਟੇਸ਼ਨ ਸਰ ਅਕਬਰ ਹੈਦਰੀ ਵਿਚਕਾਰ ਇੱਕ 9 ਪੁਆਇੰਟ ਐਗਰੀਮੈਂਟ ਹੁੰਦਾ। ਇਸ ਐਗਰੀਮੈਂਟ ਦੇ ਅਕੋਰਡਿੰਗ ਨਾਗਾ ਹਿਲਸ ਦਾ ਏਰੀਆ ਔਨ ਪੇਪਰ, ਸਿਰਫ ਔਨ ਪੇਪਰ ਹੁਣ ਇੱਕ ਇੰਡੀਆ ਦਾ ਪਾਰਟ ਸੀ। ਇਸ ਮੀਟਿੰਗ ਵਿੱਚ ਉਹੀ ਝੂਠੇ ਵਾਅਦੇ ਕੀਤੇ ਜਾਂਦੇ ਨੇ ਜੋ ਪੰਜਾਬ ਨਾਲ ਕੀਤੇ ਗਏ ਕਿ ਤੁਹਾਨੂੰ ਵੱਖਰਾ ਖਿੱਤਾ ਦੇਵਾਂਗੇ, ਤੁਹਾਡੇ ਵੱਧ ਅਧਿਕਾਰ ਹੋਣਗੇ, ਤੁਸੀਂ ਇੰਡੀਆ ਦਾ ਪਾਰਟ ਬਣ ਜਾਓ, ਬਲਾ ਬਲਾ। ਪਰ NNC ਦਾ ਲੀਡਰ ਅਗਾਮੀ ਫਿਜ਼ੋ ਉਹ ਵਿਕਣ ਵਾਲਿਆਂ ਵਿੱਚੋਂ ਨਹੀਂ ਸੀ। ਉਸ ਦਾ ਕਹਿਣਾ ਸੀ ਕਿ ਉਹ ਗੋਰਿਆਂ ਦੀ ਸਰਕਾਰ ਨੂੰ ਕਾਲਿਆਂ ਦੀ ਸਰਕਾਰ ਨਾਲ ਨਹੀਂ ਬਦਲਣਾ ਚਾਹੁੰਦੇ। ਇਸ ਲਈ ਉਹ ਕਦੇ ਵੀ ਨਹੀਂ ਚਾਹੁੰਦੇ ਕਿ ਨਾਗਾ ਹਿਲਸ ਦਾ ਏਰੀਆ ਇੰਡੀਅਨ ਯੂਨੀਅਨ ਦਾ ਪਾਰਟ ਬਣੇ। ਇਸ ਲਈ ਉਹ ਮਹਾਤਮਾ ਗਾਂਧੀ ਨਾਲ ਗੱਲ ਕਰਨ ਜਾਂਦੇ ਨੇ ਤੇ ਮਹਾਤਮਾ ਗਾਂਧੀ ਦਾ ਜਵਾਬ ਆਉਂਦਾ ਹੈ ਕਿ ਕੋਈ ਗੱਲ ਨਹੀਂ, ਜੇ ਨਾਗਾਲੈਂਡ ਇੰਡੀਅਨ ਯੂਨੀਅਨ ਦਾ ਪਾਰਟ ਨਹੀਂ ਬਣਨਾ ਚਾਹੁੰਦਾ ਤਾਂ ਕੋਈ ਗੱਲ ਨਹੀਂ, ਤਾਂ ਤੁਹਾਨੂੰ 15 ਅਗਸਤ ਦੀ ਵੇਟ ਕਰਨ ਦੀ ਕੀ ਲੋੜ ਹੈ। ਤੁਸੀਂ ਘਰੇ ਜਾਓ, ਆਪਣੀ ਆਜ਼ਾਦੀ ਮਨਾਓ। ਜੇ ਇੰਡੀਆ ਦੇ ਕਿਸੇ ਵੀ ਆਰਮੀ ਆਫੀਸਰ ਨੇ ਨਾਗਾਲੈਂਡ ਦੇ ਕਿਸੇ ਵੀ ਬੰਦੇ ਤੇ ਗੋਲੀ ਚਲਾਈ ਤਾਂ ਛਾਤੀ ਤੇ ਗੋਲੀ ਮੈਂ ਖਾਊਂਗਾ। ਇਹ ਮਹਾਤਮਾ ਗਾਂਧੀ ਦਾ ਜਵਾਬ ਸੀ। ਇਸ ਤੋਂ ਬਾਅਦ ਅਗਾਮੀ ਫਿਜ਼ੋ ਘਰ ਵਾਪਸ ਪਰਤ ਆਉਂਦੇ ਆ ਤੇ ਆਪਣੇ ਲੋਕਾਂ ਨਾਲ 14 ਅਗਸਤ 1947 ਨੂੰ ਹੀ ਨਾਗਾਲੈਂਡ ਦੀ ਆਜ਼ਾਦੀ ਦਾ ਝੰਡਾ ਲਹਿਰਾ ਦਿੰਦੇ ਆ ਤੇ ਆਜ਼ਾਦੀ ਦਿਵਸ ਮਨਾ ਲੈਂਦੇ ਆ ਤੇ ਨਾਗਾਲੈਂਡ ਨੂੰ ਇੱਕ ਆਜ਼ਾਦ ਦੇਸ਼ ਘੋਸ਼ਿਤ ਕਰ ਦਿੰਦੇ ਆ ਤੇ UNO ਨੂੰ ਵੀ ਇਸ ਦੀ ਰਿਪੋਰਟ ਭੇਜ ਦਿੰਦੇ ਆ ਕਿ ਨਾਗਾਲੈਂਡ ਹੁਣ ਇੱਕ ਆਜ਼ਾਦ ਦੇਸ਼ ਆ। ਪਰ ਪੰਡਿਤ ਨਹਿਰੂ ਨੂੰ ਹਾਲੇ ਵੀ ਇਹ ਗੱਲ ਹਜ਼ਮ ਨਹੀਂ ਹੋ ਰਹੀ ਸੀ। ਇੰਡੀਆ ਦੀ ਸਰਕਾਰ ਦਾ ਵਹਿਮ ਦੂਰ ਕਰਨ ਲਈ ਨਾਗਾਲੈਂਡ ਦੇ ਲੋਕ 1951 ਵਿੱਚ ਇੱਕ ਰੈਫਰੈਂਡਮ ਕਰਵਾਉਂਦੇ ਆ, ਜਿਸ ਵਿੱਚ 99.99 ਲੋਕਾਂ ਨੇ, ਮਤਲਬ 99% ਲੋਕਾਂ ਨੇ ਨਾਗਾਲੈਂਡ ਇੱਕ ਆਜ਼ਾਦ ਦੇਸ਼ ਦੇ ਹਾਂ ਵਿੱਚ ਨਾਰਾ ਮਾਰਿਆ। ਇੰਡੀਅਨ ਗਵਰਨਮੈਂਟ ਦਾ ਵਹਿਮ ਇੱਕ ਵਾਰੀ ਹੋਰ ਦੂਰ ਕਰਨ ਲਈ 1952 ਵਿੱਚ ਪੂਰੇ ਨਾਗਾ ਹਿਲਸ ਦੇ ਏਰੀਆ ਵੱਲੋਂ ਇੰਡੀਆ ਦੀ ਪਹਿਲੀ ਜਨਰਲ ਇਲੈਕਸ਼ਨ ਦਾ
ਪੂਰੀ ਤਰ੍ਹਾਂ ਬਾਇਕਾਟ ਕੀਤਾ ਜਾਂਦਾ, ਮਤਲਬ ਇੱਕ ਵੀ ਵੋਟ ਨਹੀਂ ਪਾਈ ਜਾਂਦੀ ਇੱਕ ਵੀ ਬੰਦੇ ਵੱਲੋਂ। ਇਸ ਤੋਂ ਬਾਅਦ ਪੰਡਿਤ ਨਹਿਰੂ ਨਾਗਾ ਹਿਲਸ ਦੇ ਏਰੀਆ ਚ ਆਏ ਤੇ ਆਪਣਾ ਭਾਸ਼ਣ ਦੇਣ ਲੱਗੇ ਤੇ ਬਹੁਤ ਸਾਰੇ ਲੋਕ ਉਸ ਦੇ ਚੱਲਦੇ ਭਾਸ਼ਣ ਦੇ ਵਿੱਚੋਂ ਹੀ ਉੱਠ ਕੇ ਚਲੇ ਗਏ। ਫਿਰ ਅਕਤੂਬਰ 1954 ਵਿੱਚ ਗੁੱਸੇ ਵਿੱਚ ਆ ਕੇ ਇਸ ਮੂਵਮੈਂਟ ਨੂੰ ਸਪਰੈਸ ਕਰ ਲਈ 35 ਬਟਾਲੀਅਨ ਆਫ ਅਸਾਮ ਰਾਈਫਲਸ ਵਿਦ ਪੁਲਿਸ ਫੋਰਸ ਇੱਥੇ ਭੇਜੀ ਜਾਂਦੀ ਹੈ ਤੇ ਬਹੁਤ ਸਾਰੇ ਲੋਕਾਂ ਦੀ ਜਾਨ ਚਲੀ ਜਾਂਦੀ ਆ। ਪੰਡਿਤ ਨਹਿਰੂ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ ਇਸ ਤੋਂ ਬਾਅਦ ਨਾਗਾ ਹਿਲਸ ਦੇ ਏਰੀਏ ਨੂੰ ਸਟੇਟਹੁੱਡ ਐਲਾਨ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਟੀ ਸਾਕਰੇ, ਉਹੀ ਐਨਐਨਸੀ ਲੀਡਰ ਜਿਸ ਨੇ ਇੰਡੀਆ ਨਾਲ 9 ਪੁਆਇੰਟ ਐਗਰੀਮੈਂਟ ਕੀਤਾ ਸੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਆਗਾਮੀ ਫੀਜ਼ੋ 1955 ਵਿੱਚ ਈਸਟ ਪਾਕਿਸਤਾਨ ਤੇ ਫਿਰ 1960 ਵਿੱਚ ਉੱਥੋਂ ਲੰਡਨ ਚਲੇ ਗਏ ਤੇ ਉੱਥੇ ਬੈਠ ਕੇ ਹੀ ਆਪਣੀ ਬਣਾਈ ਹੋਈ ਫੈਡਰਲ ਗਵਰਨਮੈਂਟ ਆਫ ਨਾਗਾਲੈਂਡ ਤੇ ਨਾਗਾ ਆਰਮੀ ਨੂੰ ਕੰਟਰੋਲ ਕਰਨ ਲੱਗੇ। 12 ਸਤੰਬਰ 1958 ਵਿੱਚ ਇੰਡੀਅਨ ਗਵਰਨਮੈਂਟ ਵੱਲੋਂ ਆਸਪਾ ਲਾਗੂ ਕੀਤਾ ਗਿਆ। ਕੀ ਹੈ ਇਹ ਆਸਪਾ? ਆਸਪਾ ਦਾ ਮਤਲਬ ਦਾ ਆਰਮਡ ਫੋਰਸਸ ਸਪੈਸ਼ਲ ਪਾਵਰ ਐਕਟ। ਇਸ ਦੇ ਅਕੋਰਡਿੰਗ ਆਰਮੀ ਨੂੰ ਖਾਸ ਪਾਵਰਸ ਦਿੱਤੀਆਂ ਜਾਂਦੀਆਂ ਨੇ। ਇਹ ਖਾਸ ਪਾਵਰਸ ਨਹੀਂ ਬਲਕਿ ਬੇਲਗਾਮ ਪਾਵਰਸ ਹੁੰਦੀਆਂ ਨੇ। ਇਸ ਐਕਟ ਦੇ ਅਕੋਰਡਿੰਗ ਆਰਮੀ ਕੋਲੇ ਪੂਰਾ ਅਧਿਕਾਰ ਹੁੰਦਾ ਹੈ ਕਿ ਉਹ ਕਿਸੇ ਵੀ ਬੱਚੇ, ਬੁੱਢੇ, ਔਰਤ, ਮਰਦ ਤੇ ਸ਼ੱਕ ਦੇ ਆਧਾਰ ਤੇ ਗੋਲੀ ਚਲਾ ਸਕਦੀ ਹੈ ਜਾਂ ਉਸ ਨਾਲ ਕਿਸੇ ਵੀ ਤਰ੍ਹਾਂ ਦਾ ਸਲੂਕ ਜਾਂ ਬਦਸਲੂਕ ਕਰ ਸਕਦੀ ਆ। ਇਸ ਆਸਫਾ ਐਕਟ ਦਾ ਸੈਕਸ਼ਨ 6 ਸਭ ਤੋਂ ਘਟੀਆ ਹੈ ਕਿਉਂਕਿ ਇਸ ਦੇ ਮੁਤਾਬਕ ਕੱਲ ਨੂੰ ਆਰਮੀ ਦੀ ਕੀਤੀ ਹੋਈ ਕਾਰਵਾਈ ਜੇ ਗਲਤ ਵੀ ਸਾਬਤ ਹੁੰਦੀ ਆ ਤਾਂ ਕੋਈ ਵੀ ਨਾਗਰਿਕ ਕੋਰਟ ਦੇ ਵਿੱਚ ਨਹੀਂ ਜਾ ਸਕਦਾ। ਨਾਗਾ ਹਿਲਸ ਦੇ ਏਰੀਆ ਵਿੱਚ ਇਹ ਆਸਪਾ ਕਾਨੂੰਨ ਲਾਗੂ ਕੀਤਾ ਗਿਆ ਤੇ ਆਰਮੀ ਵੱਲੋਂ 1400 ਨਾਗਾਸ ਨੂੰ ਮਾਰ ਦਿੱਤਾ ਗਿਆ। ਇਸ ਤੋਂ ਬਾਅਦ ਐਨਐਨਸੀ ਦੇ ਕੁਝ ਲੀਡਰ ਅਲੱਗ ਹੋ ਗਏ ਤੇ ਉਹਨਾਂ ਨੇ ਪੀਪਲਸ ਕਨਵੈਨਸ਼ਨਸ ਨਾਂ ਦੀ ਇੱਕ ਪਾਰਟੀ ਬਣਾਈ ਜਿਸ ਨੇ ਇੰਡੀਅਨ ਗਵਰਨਮੈਂਟ ਨਾਲ ਕੰਮ ਕਰਨਾ ਸ਼ੁਰੂ ਕੀਤਾ ਨਾਗਾ ਏਰੀਆਜ਼ ਦੀ ਪੀਸ ਲਈ। 1959 ਵਿੱਚ ਇਸ ਪਾਰਟੀ ਵੱਲੋਂ ਇੰਡੀਅਨ ਗਵਰਨਮੈਂਟ ਨਾਲ ਨਾਗਾ ਹਿਲਸ ਕਲੇ ਨਾਂ ਦੀ ਇੱਕ ਵੱਖਰੀ ਸਟੇਟ ਬਣਾਉਣ ਦੀ ਗੱਲ ਕੀਤੀ ਗਈ, ਪਰ 1963 ਵਿੱਚ ਨਾਗਾਲੈਂਡ ਨੂੰ ਇੰਡੀਆ ਦੀ ਇੱਕ ਅਫੀਸ਼ੀਅਲ ਸਟੇਟ ਬਣਾ ਦਿੱਤਾ ਗਿਆ। 1963 ਤੋਂ ਪਹਿਲਾਂ ਇਸ ਦਾ ਨਾਮ ਨਾਗਾਲੈਂਡ ਨਹੀਂ ਸੀ। ਇਹ ਨਾਗਾ ਹਿਲਸ ਦਾ ਏਰੀਆ ਸੀ ਜਿਸ ਵਿੱਚ ਅਸਾਮ, ਅਰੁਣਾਚਲ ਪ੍ਰਦੇਸ਼, ਮਨੀਪੁਰ, ਮਿਆਂਮਾਰ ਤੇ ਕਈ ਹੋਰ ਨਾਗਾ ਹਿਲਸ ਦੇ ਏਰੀਆਜ਼ ਆਉਂਦੇ ਸੀ। ਪਰ ਐਨਐਨਸੀ ਦੇ ਬਾਕੀ ਬਚੇ ਲੀਡਰਾਂ ਦਾ ਹਲੇ ਵੀ ਆਪਣਾ ਇੱਕ ਵੱਖਰਾ ਦੇਸ਼ ਬਣਾਉਣ ਦਾ ਸੰਘਰਸ਼ ਜਾਰੀ ਸੀ। 1963 ਵਿੱਚ ਜਦੋਂ ਨਾਗਾਲੈਂਡ ਨੂੰ ਇੰਡੀਆ ਦਾ ਪਾਰਟ ਬਣਾ ਲਿਆ ਜਾਂਦਾ, ਉਸ ਤੋਂ ਬਾਅਦ ਨਾਗਾ ਹਿਲਸ ਦੇ ਵਿੱਚ ਰਹਿ ਰਹੀਆਂ ਟ੍ਰਾਈਬਸ ਦੇ ਵਿੱਚ ਪਾੜ ਪੈਣਾ ਸ਼ੁਰੂ ਹੋ ਜਾਂਦਾ। ਇੰਦਰਾ ਗਾਂਧੀ ਦੀ ਸਰਕਾਰ ਇਸ ਪਾੜੇ ਦਾ ਪੂਰਾ ਫਾਇਦਾ ਉਠਾਉਂਦੀ ਆ ਤੇ 11 ਨਵੰਬਰ 1975 ਨੂੰ ਸ਼ਿਲੋਂਗ ਅਕੋਰਡ ਸਾਈਨ ਕੀਤਾ ਜਾਂਦਾ। ਇਸ ਸ਼ਿਲੋਂਗ ਅਕੋਰਡ ਦੇ ਮੁਤਾਬਕ ਇਹਨਾਂ ਟ੍ਰਾਈਬਸ ਨੇ ਨਾਗਾਲੈਂਡ ਦੀ ਇੰਡੀਪੈਂਡੈਂਸ ਦੇ ਸੰਘਰਸ਼ ਨੂੰ ਛੱਡ ਕੇ ਇੰਡੀਆ ਦੇ ਕਨਸਟੀਟਿਊਸ਼ਨ ਨੂੰ ਅਪਣਾਉਣਾ ਸੀ। ਪਰ ਐਨਐਨਸੀ ਦੇ ਜਿਨ੍ਹਾਂ ਲੀਡਰਾਂ ਦੇ ਸਬੰਧ ਚਾਈਨਾ ਨਾਲ ਵਧੀਆ ਬਣ ਚੁੱਕੇ ਸੀ, ਉਹ ਸ਼ਿਲੋਂਗ ਅਕੋਰਡ ਦੇ ਖਿਲਾਫ ਸੀ। ਇਸ ਲਈ ਉਹਨਾਂ ਨੇ ਇੱਕ ਨਵੀਂ ਪਾਰਟੀ NSCN ਨੈਸ਼ਨਲ ਸੋਸ਼ਲਿਸਟ ਕਾਉਂਸਿਲ ਆਫ ਨਾਗਾਲੈਂਡ ਦੀ ਸਥਾਪਨਾ ਕੀਤੀ, ਜਿਸ ਦਾ ਮਕਸਦ ਸਿਰਫ ਇੱਕ ਸੀ, ਦਾ ਗ੍ਰੇਟਰ ਨਾਗਾਲੈਂਡ, ਜਿਸ ਵਿੱਚ ਅਸਾਮ, ਅਰੁਣਾਚਲ ਪ੍ਰਦੇਸ਼, ਮਨੀਪੁਰ, ਮਿਆਂਮਾਰ ਤੇ ਕੁਝ ਨਾਗਾ ਹਿਲਸ ਦੇ ਏਰੀਆ ਵੀ ਆਉਂਦੇ ਸੀ। ਟ੍ਰਾਈਬਲ ਰਾਈਵਲਰੀ ਦੇ ਚੱਲਦੇ 1988 ਵਿੱਚ NSCN ਦੋ ਭਾਗਾਂ ਵਿੱਚ ਵੰਡੀ ਜਾਂਦੀ ਹੈ, NSCN IM ਤੇ NSCN K। ਮਤਲਬ ਇੱਕ ਗਰੁੱਪ ਦਾ ਨਾਮ IM ਰੱਖਿਆ ਜਾਂਦਾ ਤੇ ਇੱਕ ਦਾ ਨਾਮ K ਰੱਖਿਆ ਜਾਂਦਾ। ਓਵਰ ਦਾ ਟਾਈਮ ਇੰਡੀਅਨ ਗਵਰਨਮੈਂਟ ਨੇ ਇਹਨਾਂ ਦੋਨਾਂ ਗਰੁੱਪਸ ਨਾਲ ਬਹੁਤ ਸਾਰੇ ਸੀਜ਼ ਫਾਇਰ ਐਗਰੀਮੈਂਟ ਕੀਤੇ, ਪਰ ਇਸ ਦੇ ਬਾਵਜੂਦ ਵੀ ਵਾਇਲੈਂਸ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਮੋਦੀ ਸਰਕਾਰ ਨੇ 2015 ਵਿੱਚ NSCN IM ਦੇ ਨਾਲ ਇੱਕ ਪੀਸ ਅਕੋਰਡ ਸਾਈਨ ਕੀਤਾ। NSCN IM ਦੇ ਸਭ ਤੋਂ ਪ੍ਰਮੁੱਖ ਲੀਡਰ ਦਾ ਕਹਿਣਾ ਹੈ ਕਿ 2015 ਵਿੱਚ ਜੋ ਮੋਦੀ ਸਰਕਾਰ ਨਾਲ ਪੀਸ ਅਕੋਰਡ ਹੋਇਆ ਸੀ, ਉਸ ਦੇ ਮੁਤਾਬਕ ਇੰਡੀਆ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਨਾਗਾਲੈਂਡ ਇੱਕ ਵੱਖਰਾ ਦੇਸ਼ ਹੋਵੇਗਾ। ਇਸ ਸੈਪਰੇਟਿਸਟ ਪਾਰਟੀ ਦੇ ਮੁਖੀ ਮੋਈਵਾ ਦਾ ਕਹਿਣਾ ਹੈ ਕਿ ਨਾ ਤਾਂ ਕਦੇ ਅਸੀਂ ਇੰਡੀਅਨ ਯੂਨੀਅਨ ਦਾ ਪਾਰਟ ਹੈਗੇ ਸੀ ਤੇ ਨਾ ਕਦੇ ਹੋਵਾਂਗੇ। ਪਿਛਲੇ ਹਫ਼ਤੇ ਇਸੇ ਮੁਖੀ ਵੱਲੋਂ ਇੰਡੀਆ ਨੂੰ ਧਮਕੀ ਦਿੱਤੀ ਗਈ ਸੀ ਕਿ ਜੇ ਇੰਡੀਅਨ ਗਵਰਨਮੈਂਟ ਕਿਸੇ ਥਰਡ ਪਾਰਟੀ ਨੂੰ ਇਨਕਲੂਡ ਕਰਕੇ ਸਾਡੇ ਨਾਲ ਕਿਸੇ ਸਮਝੌਤੇ ਤੇ ਨਹੀਂ ਉਤਰਦੀ ਤਾਂ ਅਸੀਂ ਹਥਿਆਰਬੰਦ ਸੰਘਰਸ਼ ਤੇ ਉਤਰਾਂਗੇ। ਇਹ ਸੀ ਜੀ ਨਾਗਾਲੈਂਡ ਦੀ ਵੀਡੀਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਅਗਲੀ ਵੀਡੀਓ ਤੁਹਾਨੂੰ ਕਿਸ ਚੀਜ਼ ਤੇ ਚਾਹੀਦੀ ਹੈ, ਕਿਸ ਮੁੱਦੇ ਤੇ ਚਾਹੀਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ।